एजुकेशन तो हम दे ही रहे हैं, इसके अलावा आप सोशल रिस्पॉन्सिबल बनो। हाउ आप सोसाइटी को कैसे आप ग्रो कर सकते हो, कैसे हेल्प कर सकते हो सोसाइटी। हम टाइम टू टाइम कैंपेन लगाते हैं। ਅਸੀਂ ਗੱਲ ਕਰ ਰਹੇ ਹਾਂ ਕਰਨਜੀਤ ਜੀ ਦੇ ਨਾਲ, ਜਿਹੜੇ ਲੰਬੇ ਸਮੇਂ ਤੋਂ ਇਸ ਕਾਲਜ ਦੇ ਨਾਲ ਜੁੜੇ ਹੋਏ ਨੇ ਕਲੈਰੀਕਲ ਦੇ ਵਿੱਚ, ਔਰ ਹਮੇਸ਼ਾ ਇਹਨਾਂ ਨੂੰ ਪਤਾ ਕਿ ਇਹ ਕਾਲਜ ਨੋ ਪ੍ਰੋਫਿਟ ਨੋ ਲੋਸ, ਕਿਉਂਕਿ ਇੱਥੋਂ ਦੇ ਜਿਹੜੇ ਓਨਰ ਆ ਉਹਨਾਂ ਦਾ ਮਤਲਬ ਇਹ ਹੈ ਕਿ ਅਸੀਂ ਵਿੱਦਿਆ ਦਾ ਦਾਨ ਦੇਣਾ ਹੈਗਾ ਉਸ ਨੂੰ ਲੈ ਕੇ, ਕਿਉਂਕਿ ਇਹ ਕਲੈਰੀਕਲ ਪੋਸਟ ਹੈਗੇ, ਇਹਨਾਂ ਨੂੰ ਪਤਾ ਹੀ ਹੈ ਵੀ ਕਿੰਨੇ ਕੁ ਫੀਸਾਂ ਮਾਫ਼ ਹੋ ਜਾਂਦੀ ਆ, ਕੋਈ ਬੰਦਾ ਬੜਾ ਲੋੜਵੰਦ ਆ ਜਾਵੇ ਕਿਵੇਂ ਉਹਨਾਂ ਦੀ ਸਹਾਇਤਾ ਹੁੰਦੀ ਹੈਗੀ ਆ, ਔਰ ਕਿਵੇਂ ਇਹ ਕਾਲਜ ਵਿੱਦਿਆ ਦਾ ਦਾਨ ਦੇ ਕੇ ਅੱਜ ਇੱਕ ਮੂਹਰੀ ਕਾਲਜ ਹੈ। ਸਰ ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋ, ਕਿੰਨੇ ਸਾਲ ਤੋਂ ਤੁਸੀਂ ਇਹਨਾਂ ਨਾਲ ਅਟੈਚ ਹੋ ਔਰ ਕਿਵੇਂ ਸੇਵਾ? ਸਰ ਮੈਨੂੰ ਇੱਥੇ 10 ਸਾਲ ਹੋ ਗਏ ਨੇ ਅੱਜ ਤੋਂ, ਅਤੇ 10 ਸਾਲਾਂ ਦਾ ਮੈਂ ਇੱਥੇ ਕਲੈਰੀਕਲ ਦਾ ਜੋਬ ਕਰ ਰਿਹਾ। ਬੜੇ ਥੋੜ੍ਹੇ ਬੱਚਿਆਂ ਤੋਂ ਲੈ ਕੇ ਅਸੀਂ ਅੱਜ ਤੱਕ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਬੱਚੇ ਹੋ ਗਏ। ਅੱਜ ਦੀ ਡੇਟ ਦੇ ਵਿੱਚ ਜਿਵੇਂ ਹੁਣ ਰੁਝਾਨ ਹੈਗਾ ਸੀ, ਪਹਿਲਾਂ ਬਾਹਰ ਕਨੇਡਾ ਜਾਣ ਦਾ, ਉਹ ਹੁਣ ਰੁਝਾਨ ਬੱਚਿਆਂ ਦਾ ਖਤਮ ਹੁੰਦਾ ਜਾਂਦਾ। ਕਨੇਡਾ ਨੇ ਮਨਾ ਕਰਤਾ ਕਿ ਹੁਣ ਮੈਂ ਗ੍ਰੈਜੂਏਸ਼ਨ ਤੋਂ ਬਗੈਰ ਨਹੀਂ ਆ ਰਿਹਾ ਇੱਥੇ ਹੁਣ, ਅਤੇ ਹੁਣ ਬੱਚੇ ਹੁਣ ਗ੍ਰੈਜੂਏਸ਼ਨ ਦੇ ਵਿੱਚ ਐਡਮਿਸ਼ਨਾਂ ਲੈ ਰਹੇ ਨੇ ਯਾਰ, ਕਿ ਇਸ ਸਾਲ ਦੇ ਵਿੱਚ ਸਾਡੇ ਕੋਲ ਬਹੁਤ ਅੱਛੇ ਲੈਵਲ 'ਤੇ ਐਡਮਿਸ਼ਨਾਂ ਹੋ ਰਹੀਆਂ ਨੇ। ਸਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਕਾਲਜ ਕ੍ਰੀਏਟਿਵਿਟੀ ਸਿਖਾਈ ਜਾਂਦੀ ਹੈ, ਚਾਹੇ ਉਹ ਬੀਏ ਦੇ ਸਟੂਡੈਂਟ ਆ ਉਹਨਾਂ 'ਚ ਵੀ ਇੱਕ ਟੈਲੈਂਟ ਜਿਹੜਾ ਪੈਦਾ ਕੀਤਾ ਜਾਂਦਾ ਹੈਗਾ, ਔਰ ਜੋਬ ਜਿਹੜੀ ਆਪਾਂ ਗੱਲ ਕਰ ਲਈਏ ਸੈੱਲ ਬਣੇ ਹੋਏ ਨੇ ਜਿਹੜੇ ਹੈਗੇ ਬੈਂਕਾਂ ਵਾਲੇ, ਹੋਰ ਜਿਹੜੇ ਹੈਗੇ ਨੇ ਉਹ ਪਹਿਲਾਂ ਹੀ ਇਸ ਕਾਲਜ ਨੂੰ, ਕਿਉਂਕਿ ਇਹ ਕਾਲਜ ਵਿੱਦਿਆ ਦਾ ਦਾਨੀ ਕਾਲਜ ਆ, ਵੈਲਿਊਜ਼ ਦਿੰਦਾ ਹੈਗਾ, ਅਤੇ ਉਹ ਪਹਿਲਾਂ ਹੀ ਇਸ ਕਾਲਜ ਨਾਲ ਅਟੈਚ ਹੋ ਜਾਂਦੇ ਨੇ ਵੀ ਜਿਹੜੇ ਬੱਚੇ ਜਿੱਥੋਂ ਨਿਕਲਣਗੇ ਅਤੇ ਅਸੀਂ ਜਿਹੜੇ ਬੰਦੇ ਕੈਪੇਬਲ ਆ ਉਹਨਾਂ ਨੂੰ ਅਸੀਂ ਆਪਣੇ ਨਾਲ ਸਰਵਿਸ 'ਤੇ ਲੈ। ਹਾਂਜੀ ਹਾਂਜੀ ਬਿਲਕੁਲ ਸਰ, ਸਾਡੇ ਕੋਲ ਬੈਂਕਾਂ ਲਈ ਕਈ ਆ ਰਹੇ ਨੇ ਜ਼ਿਆਦਾ, ਬੀਕੌਮ ਦੇ ਵਿੱਚ ਜਿਹੜੇ ਬੱਚਿਆਂ ਨੇ ਐਡਮਿਸ਼ਨ ਲਈ ਹੁੰਦੀ ਸੀ, ਅਤੇ ਫਾਈਨਲ ਵਾਲੇ ਸੈਮ ਵਾਲੇ ਆ ਰਹੇ ਨੇ, ਉਹਨਾਂ ਦੇ ਬੈਂਕਾਂ ਵਾਲੇ ਆ ਰਹੇ ਨੇ ਸਾਡੇ ਕੋਲ ਕਿ ਬੱਚੇ ਸਾਨੂੰ ਦੋ ਪ੍ਰੋਵਾਈਡ ਕਰਾਓ, ਅਸੀਂ ਉਹਨਾਂ ਨੂੰ ਜੋਬ ਦੇਵਾਂਗੇ। ਔਰ ਇਹ ਕਾਲਜ ਜਿਹੜਾ ਗ੍ਰੀਨਰੀ ਦੇ ਨਾਲ ਲੈਸ ਹੈਗਾ, ਔਰ ਜਿਹਦੇ ਵਿੱਚ ਹਰ ਜਿਹੜਾ ਕਾਲਜ ਦਾ ਮੈਂਬਰ ਹੈਗਾ ਉਹ ਇੱਕ ਸੇਵਾਦਾਰ ਬਣ ਕੇ ਕੰਮ ਕਰਦਾ ਹੈਗਾ, ਔਰ ਪ੍ਰਿੰਸੀਪਲ ਮੈਡਮ ਜਿਨ੍ਹਾਂ ਦਾ ਮਿਸ਼ਨ ਹੀ ਇਹ ਹੈ ਕਿ ਆਪਾਂ ਇਸ ਕਾਲਜ ਦੇ ਵਿੱਚ ਸੇਵਾ ਕਰਨੀ ਆ, ਖੁਦ ਵੀ ਐਜ਼ ਏ ਪ੍ਰਿੰਸੀਪਲ ਵੀ ਉਹ ਨਾਲ ਕਲਾਸਾਂ ਵੀ ਲੈਂਦੇ ਨੇ। ਹਾਂਜੀ ਬਿਲਕੁਲ ਸਰ, ਆਪ ਪ੍ਰਿੰਸੀਪਲ ਮੈਡਮ ਵੀ ਆਪ ਕਲਾਸ ਲਾ ਰਹੇ ਨੇ, ਸਭ ਕੁਝ ਕਰ ਰਹੇ ਨੇ, ਇਸ ਤੋਂ ਤੱਕ ਜਿਹੜੇ ਬੱਚਿਆਂ ਕੋਲ ਫੀਸ ਨਹੀਂ ਪੇ ਹੁੰਦੀ ਅਸੀਂ ਉਹਨਾਂ ਨੂੰ ਬੱਚਿਆਂ ਕੋਲ ਥੋੜ੍ਹਾ ਲੈਸ ਕਰਕੇ ਉਹਨਾਂ ਨੂੰ ਫੀਸ ਪੇ ਕਰਕੇ ਅਤੇ ਉਹਨਾਂ ਨੂੰ ਮਿਸ਼ਨ ਦੇ ਦਈਏ। ਸਰ ਕੀ ਕਹਿਣਾ ਚਾਹੋਗੇ, ਕਿਹੜੇ ਕਿਹੜੇ ਕੋਰਸਿਸ ਅਵੇਲੇਬਲ ਹੈ, ਔਰ ਕਿਵੇਂ ਇਸ ਕਾਲਜ ਨੇ ਨਵੇਂ ਨਵੀਆਂ ਜਿਹੜੀਆਂ ਚੀਜ਼ਾਂ, ਉਸ ਟਾਈਮ 'ਤੇ ਕਾਲਜ ਬਣਾਇਆ ਗਿਆ ਜਦੋਂ ਵਿੱਦਿਆ ਦੇ ਦਾਨ ਦਾ ਲੋੜ ਸੀਗਾ, ਜਦੋਂ ਲੋਕ ਇੱਥੋਂ ਅੰਮ੍ਰਿਤਸਰ ਜਾਂਦੇ ਸੀਗੇ, ਸਭ ਤੋਂ ਪੁਰਾਣਾ ਕਾਲਜ ਹੈ। ਹਾਂਜੀ ਸਰ, 2002 ਤੋਂ ਹੈਗਾ ਕਾਲਜ, ਇੱਥੇ ਬੀ ਏ, ਬੀ ਸੀ ਏ, ਬੀ ਐੱਸ ਸੀ ਆਈ ਟੀ, ਬੀ ਐੱਸ ਸੀ ਇਕਨੋਮਿਕਸ, ਪੀ ਜੀ ਡੀ ਸੀ ਏ, ਸਾਰੇ ਕੋਰਸ ਅਵੇਲੇਬਲ ਹੈਗੇ ਨੇ। ਔਰ ਸਭ ਤੋਂ ਵੱਡੀ ਗੱਲ ਆ ਕਿ ਇਹ ਜਿਹੜਾ ਕਾਲਜ ਹੈ ਇਹਦੇ ਵਿੱਚ ਟੀਚਰਸ ਨੂੰ ਪਹਿਲਾਂ ਕੌਂਸਲ ਕੀਤਾ ਜਾਂਦਾ ਕਿ ਤੁਸੀਂ ਬੱਚਿਆਂ ਨੂੰ ਮਾਡਰਨ ਸਟੱਡੀ ਜਿਹੜੀ ਹੈਗੀ ਅੱਜ ਤੱਕ ਉਹ ਅੱਜ ਕੱਲ੍ਹ ਉਹ ਪੜ੍ਹਾਉਣੀ ਹੈਗੀ ਆ, ਇਹ ਨਹੀਂ ਹੈ ਕਿ ਆਪਾਂ ਪੜ੍ਹੇ ਹਾਂ ਉਹ ਪੜ੍ਹਾਇਆ, ਅੱਜ ਕੱਲ੍ਹ ਉਹਨਾਂ ਨੂੰ ਜੋ ਇੰਟਲੈਕਚੁਅਲ ਬੱਚੇ ਹੈਗੇ ਆ ਉਹਨਾਂ ਦੇ ਲੈਵਲ ਦੇ ਅਨੁਸਾਰ ਹੀ ਅਸੀਂ ਉਹਨਾਂ ਨੂੰ ਸਟੱਡੀ ਕਰਾਉਣੀ ਆ। ਬਿਲਕੁਲ ਸਰ, ਸਾਡੇ ਕੋਲ ਸਾਰੇ ਵੈਲ ਐਜੂਕੇਟਡ ਟੀਚਰ ਹੈਗੇ ਨੇ, ਸਭ ਤੋਂ ਵਧੀਆ ਬਹੁਤ ਐਜੂਕੇਟ ਵਧੀਆ ਪ੍ਰੋਫੈਸਰ ਹੈਗੇ ਨੇ ਸਰ। ਦਰਸ਼ਕੋ, ਪੰਜਾਬ ਪਲੱਸ ਚੈਨਲ 'ਤੇ ਆਪਕਾ ਸਵਾਗਤ ਹੈ। ਆਜ਼ਮ ਆਏ ਹੈਂ ਵਿੱਦਿਆ ਕੀ ਦਾਨੀ ਸੰਸਥਾ, ਜਿਸ ਨੇ ਲੰਬੇ ਸਮੇਂ ਸੇ ਆਪਣੀ ਸਵਾਇਂ ਦੀ ਹੈ, ਔਰ ਬਾਤ ਕਰ ਰਹੇ ਹਾਂ ਯਹਾਂ ਪ੍ਰਿੰਸੀਪਲ ਮੈਡਮ ਅਨੂ ਸ਼ਰਮਾ ਜੀ ਕੇ ਸਾਥ। ਅਨੂ ਜੀ, ਕਿਆ ਕਹਿਣਾ ਚਾਹੇਂਗੇ ਕਿ ਪਿਛਲੇ ਸਾਲੋਂ ਕੀ ਬਨਸਪਤ ਇਸ ਸਾਲ ਬਹੁਤ ਹੀ ਬੜਾ ਕਰੇਜ਼ ਹੈ ਬੱਚੋਂ ਮੇਂ ਗ੍ਰੈਜੂਏਸ਼ਨ ਕੇ ਲਈ ਵੀ, ਉਨਕੇ ਮਾਇੰਡ ਥੋੜ੍ਹੇ ਸੇ ਵਾਸ਼ ਆਊਟ ਹੋ ਚੁੱਕੇ ਹੈ ਜੋ ਉਹਨਾਂ ਨੇ ਦੇਖਿਆ ਹੈ,
कि जो ग्रेजुएशन के बाद हम लोग किसी भी फील्ड में जाना है तो वो एक बढ़िया रहता है, और कम से कम हमारा मेंटल डेवलपमेंट, हमारा एक टंग जो है हमारी, और उसमें हमारा जो एक मैच्योरिटी लेवल है वो बढ़ जाता है और हम लोग सक्षम हो जाते हैं। और इसी वजह से इस बार बहुत सारे जो हैं बच्चे कॉलेजों में एडमिशन्स ले रहे हैं और कॉलेजों में वही हरियावल जो लौट आ रही है, क्या कहना चाहेंगे? जी बिल्कुल, आपने बिल्कुल ठीक कहा। एक्चुअली अब मुझे लग रहा है जैसे कि बच्चों ने एक बार वहाँ विज़िट करके देख लिया फॉरेन कंट्रीज़ में कि एक पर्टिकुलर एज होनी चाहिए, एक पर्टिकुलर एजुकेशन बच्चों की होनी चाहिए जिसके बाद वो जाएं तो बेटर है, वो अपने आप को भी संभाल पाएंगे, प्लस जो उनकी फैमिली यहाँ पे उन रह रही हैं जिनको उन्होंने सपोर्ट करना है उनको भी सपोर्ट कर पाएंगे। चलो जो भी है हमारे लिए तो बहुत अच्छा है, इस बार कॉलेजेस की स्ट्रेंथ बहुत अच्छी है, फिर से हमें वही रौनक मिली है, नहीं तो सुनसान हो गए थे कॉलेज सारे। मैडम ये कॉलेज जो ग्रेजुएशन लेवल के ऊपर ही उनमें एक स्किल डेवलप करता है कि आपने आगे सर्विसेज में जाना है, आपने अपनी पर्सनैलिटी डेवलपमेंट के ऊपर, आपने अपने बॉडी लेवल्स के ऊपर, आपने अपनी एनर्जी लेवल्स के ऊपर पूरा कंट्रोल करना है, और आपने टंग को समझना है, जो भी आज का समय है उसमें आपने उसके हानि बनना है। बिल्कुल, हमारी तो 100% कोशिश यही होती है कि बच्चों को मोटिवेट करें कि एजुकेशन तो हम दे ही रहे हैं, इसके अलावा आप सोशल रिस्पॉन्सिबल बनो, हाउ आप सोसाइटी को कैसे आप ग्रो कर सकते हो, कैसे हेल्प कर सकते हो सोसाइटी। हम टाइम टू टाइम कैंपेन लगाते हैं जिसमें बच्चों को बताते हैं कि कैसे आप लोगों ने नशे से दूर रहना है, कैसे आपने वोटिंग में हिस्सा लेना है, ये सारी चीज़ें उनको एजुकेट कराई जाती है, उनको नॉलेज दी जाती है इसके बारे में। मैडम 2002 से चल रहा है ये कॉलेज, जो उस समय बनाया गया जब विद्या के दान की बहुत ज़रूरत थी और ख़ास तौर पर तब लड़कियाँ, आज कल ये जो कॉलेज है वो कोएज है और यहाँ पर बहुत सारे बच्चे जो है यहाँ के लुमनी हैं, बड़े बड़े अहदों पर स्थित हैं। बिल्कुल, बड़ा अच्छा लगता है जब हमारे ही एल्यूमिनाई बच्चे मिलने आते हैं हमसे, वो बताते हैं हम ये वाली पोस्ट पे हैं, ये वाली पोस्ट पे हैं, तो हमें भी अच्छा लगता है, हम और खुशी से और एफर्ट्स करते हैं कि और बच्चों को एग्जांपल दें कि अगर ये आ सकते हैं इन बड़े बड़े अहदों पे तो आप क्यों नहीं। मैडम 2014 से आपने यहाँ सेवा शुरू की है और 10 साल का जो लंबा अंतराल है आपका, और उसमें आपने बहुत उतार चढ़ाव देखे हैं, कोरोना का पीरियड आया, नोटबंदी आई, बहुत डिफ़िकल्टीज आई, कोरोना का जो लोगों का रुझान था वो कनाडा की तरफ था, लेकिन आपने हर मुश्किल को सहकर अन्नू जी ने इस कॉलेज को जिंदा रखा है और इस कॉलेज को आगे बढ़ाया है। जी एक टाइम तो ऐसा आ गया था कि हमने डिसाइड कर लिया कि मे बी हम कॉलेज नहीं चला पाएंगे, इसको बंद कर दें, पर कुछ बाकी टीचर्स की हिम्मत, कुछ हमारे एफर्ट्स कि हम चलते रहे, कभी तो हमारा टाइम आएगा, तो मुझे लग रहा है कि आने वाले सालों में हमारा टाइम ज़रूर आ जाएगा। मैडम ये कॉलेज जिसमें बच्चों को गेस्ट लेक्चर्स होते हैं, उसमें उनको वैल्यूज़ के ऊपर, उनको नए नए इरा के ऊपर, उनको जो नई टेक्निक्स आती है, तो ये कॉलेज अपने बच्चों को समय के हानि बनाने के लिए, और ग्रीनरी से सबसे बड़ी बात है भरा हुआ ये कॉलेज है, लोग तो अब कह रहे हैं कि आपने बूटे लगाने हैं, लेकिन ये कॉलेज में विज़न ही था 2002 में, और आज हम देख सकते हैं कि चारों तरफ ऐसे लग रहा है जैसे कि बाग हो। बिल्कुल, हमारा यही एफर्ट होते हैं कि कॉलेज में बच्चों को बताया जाए कि क्या इम्पोर्टेंस है ग्रीनरी की,
हम टाइम टू टाइम उनको मोटिवेट करते हैं कि जब भी किसी का बर्थडे है, जब भी कोई उनका कोई खास दिन है, तो वो जरूर प्लांटिंग करें। प्रिंसिपल मैडम, आपका बहुत बहुत धन्यवाद हमें समय देने के लिए, और अभी हम सारा कॉलेज भी विजिट करेंगे। थैंक यू। ठीक है, थैंक यू जी। अपनों प्यार परी सत श्री अकाल। ਅੱਜ ਅਸੀਂ ਸੇਵਾ ਦੇਵੀ ਕਾਲਜ ਦੇ ਵਿਹੜੇ ਦੇ ਵਿੱਚ ਖੜ੍ਹੇ ਹਾਂ ਅਤੇ ਮੈਂ ਤੁਹਾਨੂੰ ਸੇਵਾ ਦੇਵੀ ਕਾਲਜ ਦੇ ਪ੍ਰੀਮਿਸਿਸ ਦੇ ਬਾਰੇ ਜਾਣਕਾਰੀ ਦੇਵਾਂਗੀ। ਮਾਈਸੈਲਫ ਹਰਮਨਪ੍ਰੀਤ ਕੌਰ, ਸਰਵਿੰਗ ਐਜ਼ ਅਸਿਸਟੈਂਟ ਪ੍ਰੋਫੈਸਰ ਇਨ ਪੋਲੀਟੀਕਲ ਸਾਇੰਸ, ਅਤੇ ਮੇਰੇ ਨਾਲ ਮੇਰੇ ਸਹਿਯੋਗੀ ਖੜ੍ਹੇ ਨੇ। ਆਈ ਐਮ ਕਰਨਜੀਤ ਕੌਰ, ਅਸਿਸਟੈਂਟ ਪ੍ਰੋਫੈਸਰ ਆਫ ਮੈਥਮੈਟਿਕਸ। ਅਤੇ ਹੁਣ ਅਸੀਂ ਸੇਵਾ ਦੇਵੀ ਕਾਲਜ ਦੇ ਵਿਹੜੇ 'ਚ ਦੇਖਾਂਗੇ ਕਿ ਸਾਡੇ ਪ੍ਰੀਮਿਸਿਸ ਦੇ ਵਿੱਚ ਸਾਰੀਆਂ ਸਹੂਲਤਾਂ ਉਪਲਬਧ ਨੇ। ਇਸ ਮੇਰੇ ਜਿਹੜਾ ਸੱਜੇ ਹੱਥ ਸਾਡਾ ਐਡਮਿਨਿਸਟ੍ਰੇਟਿਵ ਬਲੋਕ ਹੈ, ਜਿੱਥੇ ਸਾਡੇ ਕਲੈਰੀਕਲ ਡਿਪਾਰਟਮੈਂਟ ਜਿਹੜਾ ਆਪਣਾ ਕੰਮ ਸਾਰਾ ਬਹੁਤ ਬਖੂਬੀ ਨਿਭਾਉਂਦੇ ਨੇ, ਅਤੇ ਮੇਰੇ ਖੱਬੇ ਪਾਸੇ ਜਿਹੜਾ ਸਾਡਾ ਪ੍ਰਿੰਸੀਪਲ ਮੈਮ ਦਾ ਆਫਿਸ ਹੈ। ਉਸ ਤੋਂ ਅੱਗੇ ਅਗਰ ਅਸੀਂ ਆ ਜਾਵਾਂਗੇ ਤਾਂ ਸਾਡੀ ਲਾਇਬ੍ਰੇਰੀ ਹੈ। ਲਾਇਬ੍ਰੇਰੀ, ਕਾਲਜ ਦੀ ਲਾਇਬ੍ਰੇਰੀ ਦੇ ਵਿੱਚ ਜਾ ਰਹੇ ਹਾਂ। ਇੱਥੇ ਸਾਡੇ ਲਾਇਬ੍ਰੇਰੀਅਨ ਮੈਮ ਬੈਠੇ ਨੇ, ਜਿਹੜੇ ਸਾਡੇ ਕਾਲਜ ਦਾ ਜਿਹੜਾ ਖਜ਼ਾਨਾ ਹੈ, ਕਿਤਾਬਾਂ ਦਾ ਖਜ਼ਾਨਾ, ਉਹਨੂੰ ਸੰਭਾਲਦੇ ਨੇ, ਸਾਰਾ ਦਿਨ ਉਸ ਚੀਜ਼ ਦਾ ਪੂਰਾ ਮੈਨੇਜਮੈਂਟ ਕਰਦੇ ਨੇ, ਅਤੇ ਮੈਂ ਤੁਹਾਨੂੰ ਉਹਨਾਂ ਦੇ ਨਾਲ ਇੰਟਰੋਡਿਊਸ ਕਰਾਵਾਂਗੀ। ਲਾਇਬ੍ਰੇਰੀ ਦੀਆਂ ਬੁੱਕਸ ਨੇ ਕੰਪਿਊਟਰ, ਬੀ ਕੌਮ ਦੀਆਂ, ਹਿਸਟਰੀ ਦੀਆਂ, ਪੋਲੀਟੀਕਲ ਸਾਇੰਸ ਦੀਆਂ, ਜਰਨਲ ਬੁੱਕਸ ਨੇ, ਰੈਫਰੈਂਸ ਬੁੱਕਸ ਨੇ, ਸਪੈਸੀਮੈਨ ਬੁੱਕਸ ਨੇ। ਇਹ ਬੱਚੇ ਆਉਂਦੇ ਨੇ, ਪੜ੍ਹਨ ਆਉਂਦੇ ਨੇ, ਔਰ ਆਈ ਕਾਰਡ ਬਣਦੇ ਨੇ, ਔਰ ਇਸ਼ੂ ਹੁੰਦੀ ਹੈ, ਔਰ ਇੱਥੇ ਆਣ ਕੇ ਪੜ੍ਹਦੇ ਨੇ। ਅਸੀਂ ਹੁਣ ਕੁਝ ਕਾਲਜ ਦੇ ਸਟੂਡੈਂਟਸ ਨਾਲ ਮਿਲਦੇ ਹਾਂ ਅਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਇੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਲੱਗਾ ਆਓ ਪੁੱਛਦੇ ਹਾਂ ਬੱਚਿਆਂ ਤੋਂ। ਹਾਂਜੀ ਬੇਟਾ। ਹੈਲੋ, ਮੇਰਾ ਨਾਮ ਹਰਮਨਪ੍ਰੀਤ ਕੌਰ ਹੈ। ਮੈਂ ਰੀਸੈਂਟਲੀ BCA ਫਸਟ ਸਮੈਸਟਰ ਵਿੱਚ ਆਪਣੀ ਐਡਮਿਸ਼ਨ ਲਈ ਹੈ। ਮੈਨੂੰ ਇਸ ਕਾਲਜ ਬਾਰੇ ਬਹੁਤ ਬਹੁਤ ਚੀਜ਼ਾਂ ਚੰਗੀਆਂ ਚੰਗੀਆਂ ਸਿੱਖਣ ਨੂੰ ਮਿਲੀਆਂ, ਮੈਂ ਉਹ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਜੇ ਤੁਹਾਨੂੰ ਕਿਤੇ ਵੀ ਕੋਈ ਵੀ ਐਡਮਿਸ਼ਨ ਦੀ ਲੋੜ ਹੈ, ST ਕਾਲਜ ਵਿੱਚ ਆਓ, ਇੱਥੇ ਤੁਹਾਨੂੰ ਬਹੁਤ ਸਾਰੇ ਕੋਰਸਿਸ ਅਵੇਲੇਬਲ ਮਿਲਣਗੇ। ਇਸ ਤੋਂ ਇਲਾਵਾ ਅਗਰ ਤੁਹਾਨੂੰ ਕਿਸੇ ਵੀ ਚੀਜ਼ ਵਿੱਚ ਪ੍ਰੋਬਲਮ ਹੈ, ਤੁਸੀਂ ਆਪਣੇ ਫ੍ਰੀ ਲੈਕਚਰ ਵਿੱਚ ਟੀਚਰਸ ਕੋਲ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਪੜ੍ਹਾਈ ਦੇ ਨਾਲ ਨਾਲ ਇੱਥੋਂ ਡਿਸਿਪਲਿਨ ਅਤੇ ਆਪਣੇ ਤੋਂ ਛੋਟਿਆਂ ਤੋਂ ਵੱਡੇ ਕਿਵੇਂ ਗੱਲ ਕਰਨੀ ਹੈ, ਸਾਰਾ ਕੁਝ ਦੱਸਿਆ ਜਾਂਦਾ ਹੈ। ਮਾਈ ਨੇਮ ਇਜ਼ ਕਰਮਜੀਤ ਕੌਰ। ਮੈਮ, ਮੈਨੂੰ ਇਹਦੇ ਸਟੱਡੀ ਬਹੁਤ ਵਧੀਆ ਲੱਗੀ, ਟੀਚਰ ਬਹੁਤ ਵਧੀਆ ਪੜ੍ਹਾਉਂਦੇ ਆ, ਐਕਸਪਲੇਨ ਵੀ ਸਾਰੀ ਇਕੱਲੀ ਇਕੱਲੀ ਚੀਜ਼ ਕਰਦੇ ਆ। ਥੈਂਕ ਯੂ। ਮੈਨੂੰ ਇੱਥੋਂ ਦਾ ਮਾਹੌਲ ਬਹੁਤ ਵਧੀਆ ਲੱਗਦਾ ਪਿਆ ਵਾ। ਇੱਥੇ ਬਹੁਤ ਸਾਰੇ ਫੈਸਟੀਵਲਸ ਮਨਾਏ ਜਾਂਦੇ ਹਨ, ਅਸੀਂ ਬਹੁਤ ਇੰਜੋਏ ਕੀਤਾ। ਮੈਂ ਇੱਥੇ +1 +2 ਕੀਤੀ ਹੈ, ਇਹ ਬਹੁਤ ਹੀ ਵਧੀਆ। ਅੱਗੇ ਮੈਂ ਇੱਥੇ BCOM ਵੀ ਕਰਨਾ ਚਾਹੁੰਦੀ। ਕਿ ਇੱਥੋਂ ਦਾ ਸਟਾਫ ਮੈਂਬਰਸ ਤੁਹਾਡੇ ਨਾਲ ਕਿਸ ਤਰ੍ਹਾਂ ਕੋਪਰੇਟ ਕਰਦੇ ਨੇ, ਕੀ ਪੜ੍ਹਾਈ ਤੋਂ ਇਲਾਵਾ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਗਾਈਡਲਾਈਨਸ ਚਾਹੀਦੀਆਂ ਹੋਣ ਤਾਂ ਉਹ ਤੁਹਾਨੂੰ ਗਾਈਡ ਕਰਦੇ ਨੇ, ਅਤੇ ਤੁਸੀਂ ਕਿਸ ਤਰ੍ਹਾਂ ਦਾ ਵਾਤਾਵਰਨ ਦੇ ਬਾਰੇ ਮਹਿਸੂਸ ਕਰਦੇ ਹੋ? ਮੈਡਮ, ਇੱਥੋਂ ਦਾ ਸਟਾਫ ਬਹੁਤ ਵਧੀਆ ਵਾ, ਜਿੱਦਾਂ ਮੈਡਮ ਸਾਰੇ ਸਹੀ ਆ, ਬਾਕੀ ਵਾਤਾਵਰਨ ਸਹੀ ਆ ਸਾਰਾ ਕਾਲਜ ਦਾ, ਜਾਂ ਖੇਡਾਂ ਖੂਡਾਂ ਵੀ ਹੁੰਦੀਆਂ ਵਾ, ਪਿੱਛੇ ਗਰਾਊਂਡ ਆ ਕਾਲਜ ਦੀ। ਹਾਂਜੀ, ਸਾਰੀ ਬੈਡਮਿੰਟਨ ਹੋ ਗਿਆ, ਫੁੱਟਬਾਲ ਹੋ ਗਿਆ, ਬਾਸਕਟਬਾਲ ਸਾਰਾ ਲੱਗਾ, ਨੈੱਟ ਨੁੱਟ ਹੈ ਨਾ, ਜਿੱਦਾਂ ਵਧੀਆ ਠੀਕ ਆ ਸਾਰੇ। ਸਟਾਫ ਵੀ ਮੈਡਮ ਬਹੁਤ ਵਧੀਆ ਸਾਰੇ ਇੱਥੋਂ ਦੇ ਕਾਲਜ ਦੇ।